ਇਹੀ ਸਿਰਿੰਜ ਜਨਰੇਟਰ ਸਿਰਫ 15 ਮਿੰਟ ਵਿੱਚ ਬਣਾਇਆ ਜਾ ਸਕਦਾ ਹੈ। ਇਸ ਲਈ ਤੁਹਾਨੂੰ ਬਿਲਕੁਲ ਨਵੀਂ ਪਲਾਸਟਿਕ ਦੀ ਸਿਰਿੰਜ, ਦੋ ਸ਼ਕਤੀਸ਼ਾਲੀ ਨਿਓਡੇਨੀਅਮ ਚੁੰਬਕ, ਮੋਟਰਾਂ ਬੰਨਣ ਵਾਲੀ ਤਾਂਬੇ ਦੀ ਤਾਰ ਅਤੇ ਇੱਕ LED ਚਾਹੀਦਾ ਹੈ। ਪਹਿਲਾਂ ਸਿਰਿੰਜ ਵਿੱਚੋਂ ਸੂਈ ਕੱਢ ਲਓ, ਸੂਈ ਵਾਲਾ ਹਿੱਸਾ ਵਰਤਿਆ ਨਹੀਂ ਜਾਵੇਗਾ। ਫਿਰ ਪਲੰਗਰ ਕੱਢ ਕੇ ਰਬੜ ਪਿਸਟਨ ਬਾਹਰ ਕੱਢ ਦਿਓ। ਦੋ ਬਹੁਤ ਸ਼ਕਤੀਸ਼ਾਲੀ ਚੁੰਬਕ ਲਓ ਜੋ ਕਿ ਸਿਲੰਡਰ ਵਿੱਚ ਪੂਰੇ ਫਿੱਟ ਨਾ ਹੋਣ ਪਰ ਥੋੜ੍ਹੇ ਖੁੱਲ੍ਹੇ ਹੋਣ। ਉਹਨਾਂ ਨੂੰ ਪੈਰਲ ਵਿੱਚ ਪਾ ਦਿਓ ਅਤੇ ਰਬੜ ਪਿਸਟਨ ਨਾਲ ਉਸ ਨੂੰ ਬੰਦ ਕਰ ਦਿਓ। ਚੁੰਬਕ ਬੈਰਲ ਵਿੱਚ ਆਰਾਮ ਨਾਲ ਤਿਲਕ ਸਕਦੇ ਹੋਣ। ਬੈਰਲ ਦੇ ਸਿਰੇ 'ਤੇ 500 ਤਾਂਬੇ ਦੇ ਤਾਰ ਦੇ ਗੇੜੇ ਬੰਨ੍ਹ ਲਓ। ਇਹ ਕੰਮ ਕਰਨ ਨੂੰ ਸਭ ਤੋਂ ਜ਼ਿਆਦਾ ਸਮਾਂ ਲੱਗੇਗਾ। ਹੁਣ ਤਾਰ ਦੇ ਦੋਵੇਂ ਸਿਰਿਆਂ ਨੂੰ ਰਗੜੋ ਅਤੇ ਉਹਨਾਂ ਨੂੰ LED ਨਾਲ ਜੋੜ ਦਿਓ। LED ਇਸ ਲਈ ਵਰਤਿਆ ਗਿਆ ਹੈ ਕਿਉਂਕਿ ਇਹ ਥੋੜ੍ਹੇ ਜਿਹੇ ਕਰੰਟ ਨਾਲ ਹੀ ਚੱਲ ਪਵੇਗਾ। ਹੁਣ ਤੁਹਾਡਾ ਸਿਰਿੰਜ ਜਨਰੇਟਰ ਲਗਭਗ ਤਿਆਰ ਹੈ। ਹੁਣ ਸਿਰਿੰਜ ਨੂੰ ਹੱਥ ਵਿੱਚ ਫੜੋ ਅਤੇ ਚੁੰਬਕਾਂ ਨੂੰ ਹਿਲਾਉਣ ਲਈ ਸਿਰਿੰਜ ਨੂੰ ਹਿਲਾਓ। ਤੁਸੀਂ ਦੇਖੋਗੇ ਕਿ LED ਜਗ ਪਵੇਗਾ। ਜਿਵੇਂ ਚੁੰਬਕ ਹਿੱਲਣਗੇ ਤਾਂ ਉਹ ਚੁੰਬਕੀ ਸ਼ਕਤੀ ਦੀਆਂ ਲਾਈਨਾਂ ਨੂੰ ਕੱਟਣਗੇ। ਇਹ ਕੋਇਲ ਵਿੱਚ ਥੋੜ੍ਹਾ ਜਿਹਾ ਕਰੰਟ ਪੈਦਾ ਕਰੇਗਾ ਜੋ ਕਿ LED ਨੂੰ ਜਗਾਉਣ ਲਈ ਕਾਫੀ ਹੋਵੇਗਾ।